हाँ जी रपो ट्रैवल ब्लॉग में एक बार सारे का फिर तो स्वागत आ अज के ब्लॉग तो बाद मिलेंगे सारे दुबई के ब्लॉग क्योंकि अपना फस्ट जिहड़ा इंटरनेशनल ट्रिप आ स्टार्ट करन जा रहे हैं तो इस टाइम है इंदिरा गांधी इंटरनेशनल जिहड़ा एयरपोर्ट दिल्ली का उत्ते तो 7:30 साड़ी फ्लाइट आ दुबई पहुँच जाएंगे 10 बजे नाल है रवि अपना यार दोस्त तो 3 नंबर टर्मीनल तो जी साड़ी फ्लाइट आ हूँ ये साढ़े दोनों का फस्ट जिहड़ा इंटरनेशनल ट्रिप आ तो फस्ट टाइम ही असी दोनों जने बाय एयर कितने जा रहे हैं तो देखते हैं किदा का एक्सपीरियंस रहा वैसे तो सूँ बहुत चाओ आ भी फस्ट टाइम आज ना तो वह भी इंटरनेशनल एयरपोर्ट तो असं फ्लाई कर जा रहे हैं भी सामने 5 है तो आप जाना 3 तो है ना उधर 6 आ जानी इधर न ही आ रवि एक गल तो है ना आप कई बार आए हैं तो चढ़ाने आए हैं अंदर पहले आप चढ़ा कोई नहीं आया आपको कोई नहीं आया ना कहना पहला फोटो खिंचो रे घेंट आऊगी ओए तेन आना चाहिए बिच सही है खिचदा देखदा मैं ओके आ रही है फुल तो अपनी हैगी आह हजे चैक इन यदा ओपन होया नहीं है स्पैच जट वाली SG005 है ना भी अपना है हजे घंटा क चैक इन ओपन होने के रवि कहना इतों जहाज ही देख लें मैं अज तो बिच बहना अज तो लै जी गल कर ओ यार एक पर नहीं मुड़ गया इतों बहुत देखने उत्थे कदा बग जाते अगे चढ़ाने जी इन भी जहाज देख लिया रवि ने अज फिर उही गल करती अज रवि तेन बिच बिठावे फिक्र ना यार नहीं हूँ दस की कहना थोड़ा इमोशनल फील हो रहा है कहना कहना भी तेरा मन भारा भारा जहा नहीं हो रहा मैं की कर कहना आप जा रहे हैं मैं 7 दिनों भी जा रहे हैं 7 सालों भी नहीं जा रहे चंगा आओ जी अपनी होगी चैक है ना तो चल दिया हूँ तो कट लिए पासवर्ड वगैरह है ना टिकट वगैरह चल कटिया बहुत मैं समझ सकता फीलिंग कहना पिछों कोई अपन तो बाय बाय करने वाला भी है नहीं इतने किसी कह दें 50 रुपए दे के भी सानू बाय बाय कर दी है भी भाई सानू बाय बाय कर दी असी चले वो लाइन बड़ी लंबी बाय बाय तो करवा लाँगी यार इधर लग इधर लग कितों ओ अगे तो आ जाने 2 नंबर तो बढ़ जाने 2 नंबर तो नहीं है बढ़ जाए यार इधरों बढ़ जाने भीड़ ही बहुत आ बई सारे गेटा की 5 नंबर साइंस ही जावे इतने भी बहुत लंबी है उधर जाना पैना पैदा अपन फिर इन आना पूरा वह कर दो बाय बाय कर दू ओके क्या मिल दिया फिर ठीक है करता चल चल लो जी अपनी होगी एंट्री तो रवि जी भी इतने कहीं टिकट चेक कर दिया तो कितने जाना वो पुछ लिया मैं बाय बाय कर देना तेन चल भी अंदर चलीए क्यों पहली बार इस जगह पर पैर रखे हूँ तक बहर भी मुड़ जाते जरा शीशिया जहाँ ही देखी जाते होंगे सके अंदर भी हो गया बंदा अपना हो गया है ना आ शीशिया जहाँ राही आ गया अपना स्पाइस जैट आने का काउंटर तो जी फ्लाइट आउंटर फॉलो करके आना जिदा सी तो आना सी उस जी फ्लाइट आखना जिदा स्पाइस जैट अपनी फिर उत्थे आके काउंटर से कुछ नहीं भी पता लगता उन्होंने पुछ लो दस देंगे है ना तो जी अपना बोर्डिंग पास हो गया तो वेट भी हो गया एक बैग अभी जमा करवाता तो एक नाल लै चलिया 14 नंबर तो एंट्री आ तो आ गया इंटरनेशनल तो 126 आह एंट्री हो सी उतों आ तो हूँ होगा अपना इमीग्रेसन होनी है उदू बाद अंदर बग जाना अगे आप अंदर भी काफ़ी लैंना ता ही इन्ना टाइम ला जाता आप जिदा बहर वेट करी जाते कहना आया नहीं हजे वेव करना ना भी होर कि इतने काफ़ी है पहला वेट तो उत्थे हूँ तो जिदा भीड़ नहीं सी ज्यों ज्यों ईवनिंग हो जानी है ना नाइट के टाइम ज़्यादा रस हो जाता क्योंकि इंटरनेशनल जिहड़ियां फ्लाइटा ने मोस्टली रात को आदि ने तो इधर आया महाराज आ एंट्री करनी आप इतों लो जी अपना सारा कुछ डन हो गया तो इमीग्रेसन भी होगी सब कुछ ओके तो हूँ आप आ गए हाँ ड्यूटी फ्री के आ गए तो कोई एड्डी खास गल नहीं तो इमीग्रेसन लिए थोड़ा तंग कर दिया भी तुम की परपस है थोड़ा जाना क्यों कितने जा रहे हो है ना उदा कोई नहीं है जिदा मैं पाकिस्तान जाके आया सीगा गुरद्वारा करतारपुर साहब तो उदा पूछा सीगा भी क्यों गया सी कोई जामसा नाल सी महा भी नहीं गुरद्वारा साहब गया सीगा ना तो कोई इदा चक्कर नहीं सीगा बाकी वीरे सानूं दिखाउने आ ड्यूटी फ्री दे विच की कुछ आ विच इत्थों लै जाओ चक्के किन्ने दी आ इह 9000 दी आ बड़ियां सोहणियां सोहणियां बोतलां ने यार ब्लैक डॉग आ पई है ब्लैक लैवल घेंट गल दे किनिया सोहनिया सोहनिया दसी गिफ्ट नहीं कहना मैनू मैनू कहना ट्रॉली लैनी है ओ महा भी हाँ कहना गिफ्ट आ फ्री आ मैं किन्नी की बोतल आ कहना 22,000 की हाँ ट्रॉली हैगी 2,000-3,000 की
ਇਹ ਭਾਈ ਇਹਨੇ ਵਾਈਨ ਸਾਰੀਆਂ ਬਾਈ ਤੇ ਘੈਂਟ ਆ ਯਾਰ ਫਰੀ ਆ ਕੰਮ ਆਹ ਤਾਂ ਬੋਤਲਾਂ ਉਦੋਂ ਵੀ ਸੋਹਣੀਆਂ ਨੇ ਇਹਨੂੰ ਤਾਂ ਕੋਈ ਕਹਿ ਉਹ ਇਹਨਾਂ ਘਰੇ ਰੱਖ ਲਈ ਫਰਿੱਜ 'ਚ ਕੋਈ ਕਹਿ ਨਹੀਂ ਸਕਦਾ ਵੀ ਹੈ ਕੋਈ ਗੱਲਬਾਤ ਇਹ ਪਾਣੀ ਵਾਲੀ ਬੋਤਲ ਹੀ ਲੱਗਦੀ ਆ ਆਹ ਦੇਖੀ ਯਾਰ ਆਹ ਘੈਂਟ ਦੇ ਸਾਰੀਆਂ ਵਾਈਨ ਪਈਆਂ ਨੇ ਜਿੰਨੀਆਂ ਵੀ ਹੈਗੀਆਂ ਨੇ ਬੜੀਆਂ ਬੜੀਆਂ ਨੇ ਰੈੱਡ ਵਾਈਨ ਕਿੱਦਾਂ ਦੀ ਮਰਜ਼ੀ ਲੈ ਲਓ ਤੁਸੀਂ ਸਿਰੀ ਗੱਲਬਾਤ ਡਿਊਟੀ ਫਰੀ ਦੇ ਵਿੱਚ ਇਹ ਨਹੀਂ ਹੈਗਾ ਇਕੱਲਾ ਵੀ ਤੁਹਾਨੂੰ ਅਲਕੋਹਲ ਹੀ ਮਿਲੂਗਾ ਜਾਂ ਵਾਈਨ ਵਗੈਰਾ ਹੀ ਮਿਲੂਗੀ ਹੋਰ ਵੀ ਕਾਫੀ ਕੁਛ ਆ ਇੱਧਰ ਤੁਸੀਂ ਮੇਕਅਪ ਦਾ ਸਮਾਨ ਵਗੈਰਾ ਵੀ ਲੈ ਸਕਦੇ ਹੋ ਅਤੇ ਡਰੈਸਿਸ ਵਗੈਰਾ ਵੀ ਕੈਂਡੀ ਵਗੈਰਾ ਵੀ ਲੈ ਸਕਦੇ ਹੋ ਨਾ ਹਰੇਕ ਚੀਜ਼ ਹੈਗੀ ਜਾਣੀ ਮੋਸਟਲੀ ਬਾਕੀ ਦੇਖਦੇ ਹਾਂ ਹੋਰ ਕੀ ਆਉਂਦਾ ਵਾਈਨ ਜ਼ਿਆਦੇ ਆ ਜਾਣ ਇੱਧਰ ਜਾਣਾ ਸੀਗਾ ਆਪਾਂ ਨੇ ਉੱਪਰ ਉਹ ਪਰਮਾਨੈਂਟ ਹੀ ਬੰਦ ਹੋ ਗਿਆ ਕਹਿੰਦੇ ਕਾਰਡ ਤੁਹਾਡਾ ਹੋਣਾ ਨਹੀਂ ਅਤੇ ਆਹ ਦੇਖ ਲਓ ਜਹਾਜ਼ ਖੜ੍ਹੇ ਉਹ ਏਅਰ ਇੰਡੀਆ ਦੀ ਖੜ੍ਹਿਆ ਜ਼ਿਆਦਾ ਇੱਧਰ ਆ ਦੇਖੋ ਆਹ ਵੀ ਏਅਰ ਇੰਡੀਆ ਦਾ ਖੜ੍ਹਾ ਉਹ ਵੀ ਇਹ ਸਾਰੇ ਏਅਰ ਇੰਡੀਆ ਦੀ ਖੜ੍ਹੇ ਆ ਨਾ ਆਪਾਂ ਅਤੇ ਆਪਾਂ ਕਿੰਨੇ 'ਚ ਜਾਣਾ 24 ਦੇ ਵਿੱਚ ਜਾਣਾ ਨਾ 24 ਜਿੰਨੇ ਵੀ ਤਕੜੇ ਬ੍ਰਾਂਡ ਨੇ ਜਿੱਦਾਂ ਹੋਗੋ ਬੋਸ ਹੋ ਗਿਆ ਸਾਰੇ ਉਰੇ ਮਿਲ ਜਾਣਗੇ ਤੁਹਾਨੂੰ ਮਾਰਚਲ ਹੋ ਗਿਆ ਘੈਂਟ ਗੱਲਬਾਤ ਆ ਯੂਨਾਈਟਡ ਕਲਰ ਵਾਲਿਆਂ ਦਾ ਹੋ ਗਿਆ ਲਵਾਈਸ ਵਾਲਿਆਂ ਦਾ ਹੋ ਗਿਆ ਲਕੋਸਟ ਵਾਲਿਆਂ ਦਾ ਹੋ ਗਿਆ ਜਾਣੀ ਵਧੀਆ ਇੱਕ ਤਰ੍ਹਾਂ ਦੇ ਇਹ ਮੰਨੋ ਵੀ ਏਅਰਪੋਰਟ ਦੇ ਅੰਦਰ ਮਾਲ ਬਣਿਆ ਹੋਇਆ ਜਿੱਥੋਂ ਤੁਸੀਂ ਹਰੇਕ ਚੀਜ਼ ਲੈ ਸਕਦੇ ਹੋ ਹੈ ਨਾ ਕੱਪੜੇ ਨਾਲ ਡਿਊਟੀ ਫਰੀ ਆ ਕੱਪੜੇ ਵਗੈਰਾ ਵੀ ਲੈ ਸਕਦੇ ਹੋ ਤੁਸੀਂ ਇੱਥੇ ਆਪਦਾ ਖਾ ਪੀ ਵੀ ਸਕਦੇ ਹੋ ਉੱਪਰ ਸਾਰਾ ਖਾਣ ਨੂੰ ਬਣਿਆ ਹੋਇਆ ਨਾ ਇਹ ਆ ਜੀ ਚਾਹ ਪੱਤੀ ਅਤੇ ਇੰਨੀ ਕੁ ਜ਼ਿਆਦਾ ਕੋਸਟਲੀ ਆ ਕਹਿੰਦੇ 3-3 ਲੱਖ ਦੀ ਕਿਲੋ ਚਾਹ ਪੱਤੀ ਇਹਨਾਂ ਦੀ ਇੰਨੀ ਜ਼ਿਆਦਾ ਕੋਸਟਲੀ ਹੈ ਲਓ ਜੀ ਖਾਣ ਨੂੰ ਇੱਥੇ ਤੁਸੀਂ ਕੁਛ ਵੀ ਖਾ ਸਕਦੇ ਹੋ ਬਟ ਜੇ ਸਾਬੇ ਮੈਕੜੀ ਜਾਂ KFC ਜਾਏਗਾ ਤਾਂ ਤੁਹਾਡਾ ਬਜਟ ਸਹੀ ਰਹੂਗਾ ਜ਼ਿਆਦਾ ਕੋਸਟਲੀ ਨਹੀਂ ਰਹੂਗਾ ਅਤੇ ਹਾਂ ਦਿੱਲੀ ਸਟਰੀਟ ਨਾ ਜਾਇਓ ਨਾ ਕੀ ਪੀਣ ਦਾਰੂ ਦੂਰੂ ਹਾਂ ਅਤੇ ਤੁਸੀਂ ਇੱਥੇ ਆਪਦਾ ਜਿਹੜੀ ਮੀਲ ਆ ਇੰਜੋਏ ਕਰ ਸਕਦੇ ਹੋ ਜਾਣੀ ਮੈਕੜੀ KFC ਵਗੈਰਾ ਇੱਦਾਂ ਜਾਏਗਾ ਤਾਂ ਬਜਟ 'ਚ ਰਹੂਗੀ ਗੱਲਬਾਤ ਇਹੀ ਆ ਯਾਰ ਬਾਰ ਬਹੁਤ ਸੋਹਣੇ ਸੋਹਣੇ ਨੇ ਇੱਥੇ ਕਾਹ ਸੀਗਾ ਦਾ ਆਇਰਿਸ ਹਾਊਸ ਬੜੇ ਘੈਂਟ ਘੈਂਟ ਨੇ ਇੱਕ ਇੱਧਰ ਆ ਗਿਆ ਸਭ ਤੋਂ ਸੋਹਣੇ ਇੱਥੇ ਜਾਣੀ ਬਾਰ ਇਹ ਬਣੇ ਹੋਏ ਨੇ ਹੁਣ ਆਪਾਂ ਚੱਲੇ ਆਪਣਾ ਵੇਟਿੰਗ ਏਰੀਆ ਨਹੀਂ ਆਪਣਾ ਹੀ ਗੇਟ ਨੰਬਰ ਹੈਗਾ 14B ਹੈ ਨਾ ਇੱਧਰ 'ਚ ਆ ਜਾ ਬਸ ਉਹ ਉੱਥੇ ਖੜ੍ਹੇ ਹੁੰਦੇ ਆਪਾਂ ਉੱਥੋਂ ਦੇਖਦੇ ਹੁੰਦੇ ਹਾਂ ਵੀ ਹੋ ਗਿਆ ਬੰਦਾ ਹਾਂ ਉਹ ਦੇਖ ਲਓ ਵੀ ਹੋ ਉੱਥੋਂ ਖੜ੍ਹ ਕੇ ਦੇਖ ਦਿੰਦੇ ਹਾਂ ਵੀ ਉਹ ਤੁਰਿਆ ਜਾਂਦਾ ਕਾਫੀ ਲੰਬਾ ਤੁਰਨਾ ਪੈਂਦਾ ਉਰੋਂ ਅਤੇ ਹਜੇ ਅਸੀਂ A1 ਤੇ ਆਏ ਹਾਂ ਅਤੇ ਵੀ ਫਿਰ A2A ਆਊਗਾ ਨਾ 2B ਆਊ ਇੱਦਾਂ 14 'ਤੇ ਜਾਣਾ ਆਪਾਂ 14B ਆ ਨਾ ਹੈ ਨਾ ਰਵੀ 14B ਆ ਲੈ ਵੀ ਰਵੀ ਹੁਣ ਕਰ ਜਾ ਰਿਹਾ ਨਵੀਂ ਚੀਜ਼ ਅਤੇ ਪਹਿਲੀ ਚੀਜ਼ ਆ ਜਿਹੜੀ ਏਅਰਪੋਰਟ 'ਤੇ ਸਸਤੀ ਮਿਲੀ ਆ ਸਾਨੂੰ ਸਾਰਾ ਕੁਛ ਹੀ ਦੱਸਦਾ ਕਹਿੰਦੇ QR ਕੋਡ ਸਕੈਨ ਕਰੋ ਕੁਛ ਵੀ ਲਓ ਥੰਬਸ ਅਪ ਸਪਰਾਈਟ ਪਾਣੀ ਕੁਝ ਮਰਜ਼ੀ ਗਾਈਜ਼ ਥੋੜ੍ਹੀ ਮਿਸਅੰਡਰਸਟੈਂਡਿੰਗ ਹੋ ਗਈ ਸਾਰਾ ਕੁਛ ਨਹੀਂ ਹੈਗਾ ਦੱਸਦਾ ਕਦੀ ਪਾਣੀ ਦੀ ਬੋਤਲ ਆਦਾ ਸਾਡੀ ਆਹ ਸਾਰੀਆਂ 100-100 ਦੀਆਂ ਨੇ ਸਾਨੂੰ ਤਾਂ ਐਂ ਸੀਗਾ ਵੀ ਬਣ ਗਈ ਗੱਲ ਚੱਕ ਦਿਓ ਫੱਟੇ ਅਤੇ ਹੁਣ ਇੱਧਰੋਂ ਇਹ ਪੇ ਕਰਨੇ ਨੇ ਅਤੇ ਜਿੱਦਾਂ ਹੀ ਇੱਧਰ ਹੋ ਗਿਆ ਰਾ ਅਤੇ ਹੁਣ ਇੱਧਰੋਂ ਆਊ ਆਹ ਬੋਤਲ ਨਿਕਲੂ ਆਪਣੀ ਚੱਕ ਲਓ ਰਵੀ ਮੈਂ ਚੱਕਦਾ ਠੰਡੀ ਪਈ ਆ ਓਏ ਘੈਂਟ ਗੱਲਬਾਤ ਆ ਚਲੋ ਚੱਲੇ ਇਹ ਆ ਗਿਆ ਜੀ ਆਪਣਾ ਵੇਟਿੰਗ ਏਰੀਆ ਅਤੇ 14B ਦੇ ਵਿੱਚ ਆਪਾਂ ਨੇ ਜਾਣਾ ਪਰਲੀ ਸਾਈਡ ਇਹ ਆ ਅਤੇ ਇੱਧਰ ਵੀ ਆ ਅਤੇ ਇੱਥੇ ਤੁਸੀਂ ਵੇਟ ਕਰ ਸਕਦੇ ਹੋ ਆਪਦੀ ਫਲਾਈਟ ਦੀ ਅਤੇ ਉਹ ਸਾਹਮਣੇ ਚਾਰਜਰ ਵਗੈਰਾ ਵੀ ਲੱਗ ਸਕਦੇ ਨੇ ਆ ਦੇਖੋ ਇੱਥੇ ਤੁਸੀਂ ਫੋਨ ਵਗੈਰਾ ਇੱਥੇ ਬੈਠ ਕੇ ਚਾਰਜ ਵੀ ਕਰ ਸਕਦੇ ਹੋ ਲੈ ਵੀ ਹੋ ਗਿਆ ਆਪਣਾ ਸਟਾਰਟ ਕੰਮ ਅਤੇ ਆਵਾਜ਼ ਵੱਜ ਗਈ ਕਹਿੰਦੇ ਆ ਜਾਓ ਬਹੁਤ ਸੋਹਣਾ ਲੱਗ ਰਿਹਾ ਇਸ ਟਾਈਮ ਰਵੀ ਹੈ ਨਾ ਸਿਰੇ ਆ ਅਤੇ ਆਹ ਤਾਂ ਯਾਰ ਇੰਡੀਆ ਦਾ ਖੜ੍ਹਾ ਇੱਧਰ ਦੇਖੋ ਅਤੇ ਇੱਧਰ ਅੱਗੇ ਜਾਣਾ ਹਜੇ ਸਪਾਈਸ ਜੈੱਟ ਵਾਲਿਆਂ ਦਾ ਇੱਧਰ ਆ ਉਹ ਗੇਟ ਆ ਗਿਆ ਸਾਹਮਣੇ ਸਿੱਧਾ ਹੁਣ ਅਸੀਂ ਪਲੇਨ ਦੇ ਵਿੱਚ ਵੜ ਜਾਣਾ ਇੱਧਰ ਵੀ ਏਅਰ ਇੰਡੀਆ ਦਾ ਖੜ੍ਹਾ ਇੱਕ ਹੋਰ ਹਾਏ ਆਹ ਆ ਗਿਆ ਜੀ ਆਪਣਾ ਜਹਾਜ਼ ਦੇਖ ਲਓ ਆਹ ਬੈਠਣੇ ਬਾਈ ਹੁਣ ਇੱਦਾਂ ਹੀ ਚਲਾਉਣਾ ਕਿਸੇ ਕਿਉਂ ਛੋਟੇ ਛੋਟੇ ਰੱਖਿਆ ਕਿਉਂਕਿ ਇਹਨਾਂ ਨੂੰ ਸੜਕ ਦੇਖਣ ਦੀ ਲੋੜ ਨਹੀਂ ਪੈਂਦੀ ਉਹਦੇ ਕਰਕੇ ਲਓ ਜੀ ਹੁਣ ਇੱਥੋਂ ਟਿਕਟਾਂ ਦੀ ਆ ਪਾੜ ਪੂੜ ਕੇ ਆਪਾਂ ਨੂੰ ਦੇ ਦੇਣੀ ਆ ਇੱਕ ਅਤੇ ਹੁਣ ਪਲੇਨ ਦੇ ਵਿੱਚ ਚੱਲ ਗਿਆ ਲੱਗ ਜਾ ਆ ਗਈ ਆ ਹੋਸਟਲ ਆਪਣੀ ਅਤੇ ਇੱਧਰ ਆਈ ਜਲ ਵੀ ਚੱਲ ਖਿੱਚਦੇ ਕੰਮ ਬਾਈ ਭੀੜੇ ਬਹੁਤ ਆ ਜਹਾਜ਼ ਦੇ ਵਿੱਚ ਇੰਨੀ ਤਾਂ ਰੋਡਵੇ ਬੱਸ ਨਹੀਂ ਹੁੰਦੀ ਆਪਣੇ ਸੀਟ ਦੇਖ ਪਤਾ ਹੀ ਨਹੀਂ ਲੱਗਦਾ ਬਾਈ ਜਾਂ ਤੁਹਾਨੂੰ ਇੱਥੇ ਵੀ ਸੀਟ ਨੰਬਰ ਕਿੱਥੇ ਸਾਡਾ ਲੰਬਾ ਬਹੁਤ ਆ ਹਜੇ ਆਪਾਂ 7 ਨੰਬਰ 'ਤੇ ਆਏ ਹਾਂ ਅਤੇ ਇਹ ਹੈਗਾ 7ABC ਆ ਨਾ ਅਤੇ ਆਹ ਜਿਵੇਂ ਆਹ ਵਿੰਡੋ ਸਾਈਡ 'ਤੇ ਏ ਆ ਫਿਰ ਵੀ ਆ ਸੀ ਆ ਆਹ ਸੀ ਆ ਆਹ ਸੀ BA ਇੱਦਾਂ ਬਾਈ
ਹਾਂ ਦੈਟ ਆਹੀ ਚੱਕਰ ਆ ਉਹ ਕਹਿੰਦੀ ਵੀ ਆਹ ਨੰਬਰ ਨੂੰ ਫੋਲੋ ਕਰ ਲਓ ਅਤੇ ਇਹਨੂੰ ਫੋਲੋ ਕਰਕੇ ਅੱਗੇ ਜਾਓ ਯੈਸ ਇਜ਼ ਦਾ 28 ਐਫ ਜੇ ਹੈ ਵਿੰਡੋ ਸੀਟ ਉੱਪਰ ਰੱਖ ਉੱਪਰ ਜਾਂ ਸੀਟ ਬੈਲਟ ਵਗੈਰਾ ਸਾਹਮਣੇ ਪਲੀਨ ਅਤੇ ਰੱਖ ਦੇ ਉੱਪਰ ਓਏ ਚਾਟਿਆ ਆ ਜਾ ਬਹਿ ਜਾ ਉਰੇ ਤਾਂ ਮੇਰੇ ਉੱਪਰ ਜੀ ਉਹ ਦੇਖਣਾ ਬਾਹਰ ਜੰਗਾ ਜੋ ਵੀ ਜਹਾਜ਼ ਨੂੰ ਦੇਖਣਾ जिन्ना भी है सारा कुछ जरूर एक बार रीड करो क्योंकि एमरजेंसी किसी भी टाइम किसी ने भी पै सकती है रवि ने दबती बिल यार होस्टल वाली हूँ आऊगी कहना मैं तैं कह देना जी मैं चेक कर दी चल रही है ਚੱਲੇ ਦੁਬਈ ਨੂੰ ਬਾਏ ਬਾਏ ਹੁਣ ਇੰਡੀਆ ਤੁਹਾਨੂੰ ਹਫ਼ਤੇ ਤੱਕ ਮਿਲਾਂਗੇ ਟੇਕ ਆਫ ਹੋ ਰਿਹਾ ਕੋਈ ਗੱਲ ਨਹੀਂ ਧਿਆਨ ਹੈ ਧਿਆਨ ਆ ਤੇਰੇ 'ਚ ਵੀ ਧਿਆਨ ਆ ਮੇਰਾ ਫਲਾਈਟ ਮੂਡ 'ਤੇ ਤੁਸੀਂ ਕਰਕੇ ਆ ਨਾ ਫਿਰ ਇਹਨੂੰ ਵੀਡੀਓ ਯੂਜ਼ ਕਰ ਸਕਦੇ ਮਿਊਜ਼ਿਕ ਵੀ ਸੁਣ ਸਕਦੇ ਜੇ ਫਲਾਈਟ ਮੂਡ 'ਤੇ इधर ब्लू डार्ट भी खड़ा बिच कोरियर वाला खड़े भाई सेटा च लगे जहाज रवि काफी टाइम हो गया अपन 10 मिनट हो गए मैं लगता है सड़कों सड़क ही जाऊंगा पक्की गल आ काफी टाइम से फिरते इतनी ਸਤਿ ਸ਼੍ਰੀ ਅਕਾਲ ਅਤੇ ਵੀਡੀਓ ਨੂੰ ਸ਼ੇਅਰ ਕਰ ਦਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਬਾਏ ਬਾਏ।